ਸੋ ਕੋਲਡ ਐਂਡ ਕਫ ਵਾਸਤੇ ਮੈਂ ਰੈਮੇਡੀਜ਼ ਦੱਸ ਦਿੰਦਾ। 4-5 ਲੀਵਸ ਤੁਲਸੀ ਦੇ ਹੋ ਗਏ, ਇੱਕ ਛੋਟਾ ਜਿਹਾ ਸਲਾਈਸ ਜਿੰਜਰ ਦਾ ਹੋ ਗਿਆ। ਇਹਨੂੰ ਚੰਗੀ ਤਰ੍ਹਾਂ ਇੱਕ ਗਲਾਸ ਪਾਣੀ ਵਿੱਚ ਬੋਇਲ ਕਰ ਲਓ। ਜਦੋਂ ਅੱਧਾ ਗਲਾਸ ਰਹਿ ਜੇ ਨਾ, 2-2 3-3 ਚਮਚ ਦਿਨ 'ਚ 2-3 ਵਾਰੀ ਦੇਣੇ ਆ। ਇਹਦੇ ਨਾਲ ਉਹਨਾਂ ਦੀ ਜਿਹੜੀ ਕੰਜੈਸ਼ਨ ਹੁੰਦੀ ਹੈ ਜਾਂ ਮਿਊਕਸ ਬਣਦਾ ਉਹ ਠੀਕ ਹੋਣਾ ਸ਼ੁਰੂ ਹੋ ਜਾਂਦਾ। ਲਿਊਕਵਾਰਮ ਦੇਣਾ। ਫਿਰ ਜਦੋਂ ਕਫ ਹੁੰਦਾ ਹੈ ਬੱਚਿਆਂ ਨੂੰ ਨਾ, ਉਹਦੀ ਅਜਵਾਇਣ ਦੀ ਪੋਟਲੀ ਬਣਾ ਕੇ ਨਾ ਉਹਨੂੰ ਗਰਮ ਕਰ ਲਓ ਥੋੜਾ ਜਿਹਾ, ਉਹਨਾਂ ਦੀ ਚੈਸਟ ਤੇ ਬੈਕ ਤੇ ਉਹਦੇ ਨਾਲ ਸੇਕ ਦੇਣਾ 5-7 ਮਿੰਟ ਵਾਸਤੇ। ਉਹਦੇ ਨਾਲ ਵੀ ਜਿੰਨੀ ਉਹਨਾਂ ਦੀ ਚੈਸਟ ਵਿੱਚ ਕੰਜੈਸ਼ਨ ਹੈ ਉਹ ਠੀਕ ਹੋਣੀ ਸ਼ੁਰੂ ਹੋ ਜਾਂਦੀ ਹੈ। ਬਹੁਤ ਜਣੇ ਕਹਿਣਗੇ ਕਿ ਬੱਚੇ ਤੁਲਸੀ ਵਾਲਾ ਪਾਣੀ ਨਹੀਂ ਪੀ ਰਹੇ। ਫਿਰ ਕੀ ਕਰਨਾ, 1 ਚਮਚ ਜਿੰਜਰ ਜੂਸ ਲੈਣਾ, ਉਹਨੂੰ ਗਰਮ ਕਰ ਲਓ, ਉਹਦੇ ਵਿੱਚ ਅੱਧਾ ਚਮਚ ਸ਼ਹਿਦ ਐਡ ਕਰ ਲਓ, ਥੋੜੀ ਜਿਹੀ ਬਲੈਕ ਪੈਪਰ ਐਡ ਕਰ ਲਓ। ਉਹ ਉਹਨਾਂ ਨੂੰ ਥੋੜੀ ਥੋੜੀ ਕਰਕੇ ਚਟਾਉਣੀ ਸ਼ੁਰੂ ਕਰ ਦਿਓ। ਉਹ ਬਹੁਤ ਜਲਦੀ ਰਿਲੀਫ ਦਿੰਦੀ ਹੈ। ਫਿਰ ਜਦੋਂ ਬੱਚੇ ਵੀਕ ਫੀਲ ਕਰਦੇ ਆ ਤਾਂ ਇੱਕ ਚੂਰੀ ਦਾ ਲੱਡੂ ਤਾਂ ਹੋਣਾ ਹੀ ਚਾਹੀਦਾ। ਉਹਨਾਂ ਨਾਲ ਉਹਨਾਂ ਦੀ એનર્ਜੀ ਲੈਵਲ ਵੱਧ ਜਾਂਦੇ ਆ ਔਰ ਬਹੁਤ ਛੇਤੀ ਰਿਕਵਰ ਕਰਦੇ ਆ। ਇਹਨਾਂ ਤਿੰਨਾਂ ਚੀਜ਼ਾਂ ਨਾਲੇ ਬੱਚੇ ਕੋਲਡ ਕਫ ਤੋਂ ਰਿਕਵਰ ਕਰ ਜਾਂਦੇ ਬਹੁਤ ਛੇਤੀ।